कैबिनेट मंत्री हरपाल सिंह चीमा ने आज जलंधर शहर में मीडिया से संबोधित होते हुए कहा कि भाजपा पंजाब की इकोनॉमी को तबाह करने के इरादे के साथ आज पंजाब की किसानी पर वार कर रही है। तीन काले कानूनों के खिलाफ पंजाब के हर एक बच्चे बच्चे ने भी संघर्ष किया और बीजेपी को मुंह की खानी पड़ी। बीजेपी ने किसानों के सामने अपने घुटने भी टेके थे। भाजपा पर पलटवार करते हुए उन्होंने केंद्र सरकार के आरडीएफ कॉलम को हटाने पर भी सवाल किया है। पहुंचने के लिए स्वागत, सारिया का धन्यवाद कि तुसी साडे लिखे जे सदे ते उत्ते प्रिंट मीडिया तो इलैक्ट्रॉनिक मीडिया तो सोशल मीडिया तो कवर करन दे लई पहुंचे हो, सब का स्वागत आ। मेरे नाल खब्बे पासे नील गर्ग जी चेयरमैन उद्योग दे, सज्जे पासे ठाकुर साहब अनिल ठाकुर जी चेयरमैन साहबान, ये दोनों व्यक्ति इंडस्ट्री नाल जुड़े हुए हैं। इस गल करके अज असी इन्हां नूं नाल बिठाया कि इकोनमी दे उत्ते की असर हुंदा जेकर सरकारां विरोधी हो जाण। भारतीय जनता पार्टी का बीजेपी का लोक विरोधी चेहरा, पंजाब विरोधी चेहरा अज लोगों के अंदर नंगा होया गा कि किस तरह बीजेपी सेंटर सरकार पंजाब के नाल मतरेई माड़ा सलूक कर रही है, किस तरह गिण गिण के पंजाब तो पंजाबियों तो पंजाब के किसानों तो बदला लै रही है, बदला खोरी की भावना के नाल पंजाब नूं बर्बाद करन दे इरादे दे नाल, पंजाब की इकोनमी नूं तबाह करन दे इरादे दे नाल अज केंद्र सरकार पंजाब दे उत्ते वार कर रही है। अज बीजेपी की सरकार, अज बीजेपी भारतीय जनता पार्टी पंजाब दे अर्थचारे नूं, पंजाब दे किसान नूं, पंजाब दीआं मंडियां नूं तबाह करन दे तुरी हुई है। देश दा बच्चा बच्चा जाणदा, देश दा बच्चा बच्चा जाणदा कि जदों तीन काले कानून, तीन ब्लैक लॉज बीजेपी सेंटर सरकार जिहड़ी आ उह लैके आई सी तां पंजाब दे हर इक नागरिक ने, पंजाब दे हर इक बछिंदे ने उहनां तिन्नां काले कानूनां दा डट के विरोध किया सी। चाहे सिंगू का बार्डर होवे, चाहे टिकरी का बार्डर होवे, चाहे गाजीपुर का बार्डर होवे, सारे बार्डर के उत्ते दिल्ली के उत्ते पंजाब के किसानों ने मोहरी लीड की सी, पंजाब के किसान ने मोहरी रोल अदा किया सीगा, और देश का किसान, पूरे देश का किसान चाहे बिहार तो सी, चाहे बंगाल तो सी, चाहे यूपी तो सी, चाहे हरियाणा तो सीगा, सारे ने आके उस संघर्ष के अधीन हिस्सा पाया सीगा। और उस संघर्ष इन्ना तिखा संघर्ष सीगा जिदे विच समूह पंजाबी शामिल सीगे, सारे वर्गों ने सारे फिरकियां ने पंजाब के किसान का, देश के किसान का भरमा साथ दिता सी। वह साडा तिखा ते तकड़ा संघर्ष सीगा जिन्हें बीजेपी का, बीजेपी नूं मूंह तोड़ जवाब दिता सीगा, और बीजेपी नूं मूंह दी खाणी पई सीगी, और बीजेपी ने अंत दे विच तिन्ने कानून देश के प्रधानमंत्री साहब ने वापस लाए सीगे। ये पूरा प्रतख आ, ये पूरा प्रणाम आ
ਪੂਰਾ ਦੇਸ਼ ਜਾਣਦਾ ਗਾ ਕਿ ਬੀਜੇਪੀ ਨੇ ਕਿਸਾਨਾਂ ਦੇ ਸਾਹਮਣੇ ਗੋਡੇ ਟੇਕੇ ਸੀਗੇ, ਸਰੈਂਡਰ ਕੀਤਾ ਸੀ ਆਪਣੇ ਆਪ ਨੂੰ ਕਿ ਅਸੀਂ ਗਲਤ ਕਾਨੂੰਨ ਬਣਾ ਬੈਠੇ ਸੀ, ਵਾਪਸ ਲੈਂਦੇ ਹਾਂਗੇ। ਉਹ ਸੰਘਰਸ਼ ਦੀ ਗਾਥਾ ਗੀ, ਉਹ ਸੰਘਰਸ਼ ਦਾ ਇੱਕ ਵੱਡਾ ਪਹਿਲੂ ਆ ਕਿ ਜਿੱਥੇ ਦੇਸ਼ ਦੇ ਵੱਖ ਵੱਖ ਹਿੱਸਿਆਂ 'ਚੋਂ ਆਏ ਕਿਸਾਨਾਂ ਨੇ ਕੁਰਬਾਨੀਆਂ ਦਿੱਤੀਆਂ, ਉੱਥੇ ਪੰਜਾਬ ਨੇ ਕੁਰਬਾਨੀਆਂ ਦੇਣ ਦੇ ਅੰਦਰ, ਸ਼ਹਾਦਤਾਂ ਪਾਉਣ ਦੇ ਅੰਦਰ ਸਭ ਤੋਂ ਮੋਹਰੀ ਰੋਲ ਅਦਾ ਕੀਤਾ। ਉਸ ਪੂਰੇ ਲੰਬੇ ਅਰਸੇ ਦੌਰਾਨ ਜਿਹੜਾ ਘੋਲ ਚੱਲਿਆ, ਜਿਹੜਾ ਸੰਘਰਸ਼ ਚੱਲਿਆ ਤਿੰਨ ਕਾਲੇ ਕਾਨੂੰਨ ਦੇ ਖਿਲਾਫ, ਲਗਭਗ 700 ਤੋਂ ਉੱਪਰ ਕਿਸਾਨ, ਜੇ ਮੈਂ ਕਹਾਂ ਤਾਂ ਪੰਜਾਬ ਦਾ ਸ਼ਹਾਦਤ ਦਾ ਜਾਮ ਪੀ ਗਿਆ। ਕਿਹਦੇ ਕਰਕੇ? ਪੰਜਾਬ ਦਾ 700 ਤੋਂ ਉੱਪਰ ਕਿਸਾਨ ਕਿਹਦੇ ਕਰਕੇ ਸ਼ਹਾਦਤ ਦਾ ਜਾਮ ਪੀ ਗਿਆ? ਬੀਜੇਪੀ ਦੇ ਕਰਕੇ, ਭਾਰਤੀ ਜਨਤਾ ਪਾਰਟੀ ਦੇ ਕਰਕੇ। ਔਰ ਉਸ ਸਮੇਂ ਤੋਂ ਲੈ ਕੇ ਭਾਰਤੀ ਜਨਤਾ ਪਾਰਟੀ ਲਗਾਤਾਰ ਪੰਜਾਬ ਦੇ ਨਾਲ ਵਿਤਕਰਾ ਕਰਨ ਲੱਗੀ, ਪੰਜਾਬ ਨੂੰ ਮਤਰੇਈ ਮਾਲਾ ਸਲੂਕ ਕਰਨ ਦੇ ਲੱਗੀ। ਲਗਾਤਾਰ ਸਾਡਾ ਕਦੇ ਕਿਸੇ ਹੈੱਡ ਦਾ ਪੈਸਾ, ਕਦੇ ਕਿਸੇ ਹੈੱਡ ਦਾ ਪੈਸਾ, ਜਿਹੜੇ ਰਾਈਟ, ਜਿਹੜੇ ਅਧਿਕਾਰ ਸਟੇਟ ਦੇ ਬਣਦੇ ਨੇਗੇ, ਉਹਨਾਂ ਨੂੰ ਰੋਕਣ ਦਾ ਯਤਨ ਬੀਜੇਪੀ ਨੇ ਲਗਾਤਾਰ ਕੀਤਾ। ਲੰਬੇ ਅਰਸੇ ਤੋਂ ਇਸ ਕੰਮ ਦੇ ਵਿੱਚ ਬੀਜੇਪੀ ਲੱਗੀ ਹੋਈ ਹੈ ਕਿ ਕਿਸੇ ਨਾ ਕਿਸੇ ਤਰੀਕੇ ਪੰਜਾਬ ਨੂੰ ਆਰਥਿਕ ਤੌਰ 'ਤੇ ਬਰਬਾਦ ਕੀਤਾ ਜਾਵੇ, ਪੰਜਾਬ ਦੀ ਇਕਨੋਮਿਕਸ ਵਿਗਾੜੀ ਜਾਵੇ, ਪੰਜਾਬ ਦੇ ਸਿਸਟਮ ਨੂੰ ਤਬਾਹ ਕੀਤਾ ਜਾਵੇ, ਪੰਜਾਬ ਦੇ ਕਿਸਾਨ ਨੂੰ ਤਬਾਹ ਕੀਤਾ ਜਾਵੇ। ਔਰ ਕੋਈ ਨਾ ਕੋਈ ਬਹਾਨਾ ਹਰ ਸਮੇਂ ਬੀਜੇਪੀ ਸਰਕਾਰ ਲੱਭਦੀ ਰਹਿੰਦੀ ਹੈਗੀ। ਮੈਂ ਜਿਹੜੀ ਗੱਲ ਬੇਸਿਕ ਗੱਲ ਇਹ ਆ, ਕੱਲ੍ਹ ਕੁਛ ਸੱਜਣਾਂ ਨੇ, ਕੁਛ ਸਾਥੀਆਂ ਨੇ ਪੁੱਛਿਆ ਸੀਗਾ, ਮੀਡੀਆ ਦੇ ਕਰਮੀਆਂ ਨੇ ਪੁੱਛਿਆ ਸੀਗਾ ਕਿ ਅਨੁਰਾਗ ਠਾਕੁਰ ਜੀ ਚੈਲੰਜ ਕਰ ਰਹੇ ਨੇਗੇ। ਉਹ ਤਾਂ 24 ਘੰਟੇ ਪੂਰੇ ਨਹੀਂ ਹੋਏ, ਕੱਲ੍ਹ ਹੀ ਆਰਡਰ ਆ ਗਿਆ ਸੀਗਾ ਕਿ RDF ਦਾ ਪੈਸਾ ਸੈਂਟਰ ਸਰਕਾਰ ਨੇ ਰੋਕਿਆ ਹੋਇਆਗਾ। ਸਾਥੀਆਂ ਨੇ ਪੁੱਛਿਆ ਸੀਗਾ, ਤੁਹਾਡੇ ਸਾਥੀਆਂ ਨੇ ਪੁੱਛਿਆ ਸੀਗਾ ਕਿ ਕੇਂਦਰ ਸਰਕਾਰ ਪੰਜਾਬ ਨਾਲ ਕੀ ਵਿਤਕਰਾ ਕਰ ਰਹੀ ਹੈ ਜੀ, ਕਿਹੜੇ ਪੈਸੇ ਰੋਕੇ ਨੇਗੇ ਜੀ। ਅੱਜ ਬੜਾ ਸਪਸ਼ਟ ਹੋ ਗਿਆ ਕਿ ਪੰਜਾਬ ਦਾ ਲਗਭਗ ਅੱਜ 1000 ਕਰੋੜ ਰੁਪਏ ਦਾ ਨੁਕਸਾਨ ਬੀਜੇਪੀ ਨੇ ਕੀਤਾ ਗਾ, ਭਾਰਤੀ ਜਨਤਾ ਪਾਰਟੀ ਨੇ ਕੀਤਾ ਗਾ। RDF ਦਾ ਪੈਸਾ ਉਹਦਾ ਕੋਲਮੇ ਹਟਾ ਤਾ, ਉਹਦਾ ਕੋਲਮੇ ਹਟਾ ਤਾ, ਚੱਕ ਹੀ ਦਿੱਤਾ ਕਿ ਅਸੀਂ ਕੰਸਿਡਰ ਨਹੀਂ ਕਰਾਂਗੇ। ਜਿਸ ਪੈਸੇ ਬਾਰੇ ਪਹਿਲਾਂ ਕਹਿੰਦੇ ਸੀਗੇ ਕਿ ਤੁਸੀਂ ਇਹਦੇ 'ਤੇ ਆਹ ਪਾਬੰਦੀਆਂ ਲਾ ਦਿਓ, ਅਸੀਂ ਪੈਸਾ ਦੇਵਾਂਗੇ, ਅੱਜ ਆਹ ਤੁਹਾਡੇ ਸਾਹਮਣੇ ਹੈਗਾ ਕਿ ਆਹ ਉਹਦੇ ਵਿੱਚੋਂ, ਆਹ ਪਾਰਟ ਦੇ ਵਿੱਚੋਂ ਬਿਲਕੁਲ ਆਹ ਡਾਕੂਮੈਂਟ ਆ, ਇਹ ਸਾਡਾ ਨਹੀਂ, ਗਵਰਨਮੈਂਟ ਆਫ ਇੰਡੀਆ ਦਾ ਡਾਕੂਮੈਂਟ ਆ, ਇਹਦੇ ਵਿੱਚੋਂ ਉਹ ਕੋਲਮੇ ਜਿਹੜਾ RDF ਦਾ ਕੋਲਮ ਸੀਗਾ ਉਹ ਰਿਮੂਵ ਕਰਤਾ, ਹਟਾ ਦਿੱਤਾ ਗਿਆ, ਸਪਸ਼ਟ ਹੈਗਾ। ਕਿਉਂਕਿ ਇਸ ਤੋਂ ਪਹਿਲਾਂ ਇੱਕ ਆਰਡਰ ਹੈਗਾ, ਉਹਦੇ ਵਿੱਚ RDF ਦਾ ਜ਼ਿਕਰ ਸੀਗਾ, RDF ਦਾ ਪੈਸਾ ਕੱਟਿਆ ਹੋਇਆ ਸੀਗਾ, 2 ਸਾਲ ਪਹਿਲਾਂ ਦਾ ਪੈਸਾ ਹੈਗਾ ਜਾਰੀ ਕੀਤਾ ਹੋਇਆ ਸੀਗਾ। ਔਰ ਲਾਸਟ ਈਅਰ ਜਦੋਂ ਅਸੀਂ ਕਹਿੰਦੇ ਕਿ ਸਾਡਾ ਪੈਸਾ ਦੇ ਦਿਓ, ਉਹਦੇ 'ਚ ਕੋਲਮ ਰੱਖਿਆ ਸੀਗਾ ਪਰ ਉਹ ਖਾਲੀ ਸੀਗਾ, ਯਾਨੀ ਪੈਸੇ ਦਿਖਾਏ ਨਹੀਂ ਸੀ ਕਿੰਨੇ ਪੈਸੇ ਸਟੇਟ ਦੇ ਬਣਦੇ ਨੇ। ਕਹਿੰਦੇ ਦੇਵਾਂਗੇ, ਪਹਿਲਾਂ ਤੁਸੀਂ ਆਪਦਾ RDF ਦਾ 1% ਕਰ ਲਓ ਤਾਂ ਅਸੀਂ ਤੁਹਾਨੂੰ ਦੇਵਾਂਗੇ। ਆ ਲਿਖਿਆ ਜਿਹੜਾ RDF ਸੈਸ 3% MSP ਦਾ 3%, ਕਹਿੰਦੇ ਇਹਨੂੰ ਘਟਾਓ, ਆ ਖਾਲੀ ਰੱਖਿਆ ਸੀ ਇਹਨਾਂ ਨੇ। ਔਰ ਉਸ ਤੋਂ ਪਿਛਲੇ ਸਾਲ RDF ਦੇ ਇਸੇ ਕੋਲਮ ਦੇ ਅੰਦਰ 3% ਦਿਖਾਇਆ, 57.75 ਆ ਪੈਸੇ ਦਿਖਾਏ ਮੈਗੇ। ਆ ਉਹੀ ਕੋਲਮ ਆ, ਉਹੀ ਸੈਕਸ਼ਨ ਹੈਗਾ Annex 1 ਆ, ਜਿਹਦੇ ਤਹਿਤ ਬਿਲਕੁਲ ਹੁਣ ਇਕੱਲਾ MSP ਦਾ ਕਿਤੇ ਵੀ ਜ਼ਿਕਰ ਨਹੀਂ ਹੈ, RDF ਦਾ ਕਿਤੇ ਵੀ ਜ਼ਿਕਰ ਨਹੀਂ ਹੈਗਾ ਇਸ ਦੇ ਅੰਦਰ। ਸੋ ਇੱਥੋਂ ਪਤਾ ਲੱਗਦਾ ਗਾ ਕਿ BJP ਜਿਹੜੀ ਆ ਉਹ ਪੰਜਾਬ ਵਿਰੋਧੀ ਆ, ਕਿਸਾਨ ਵਿਰੋਧੀ ਆ,
ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਆ, ਪੰਜਾਬ ਦਾ ਆਰਥਿਕਤਾ ਨੂੰ ਤੋੜਨਾ ਚਾਹੁੰਦੀ ਆ, ਪਰ ਪੰਜਾਬ ਦੇ ਕਿਸਾਨ ਤੋਂ, ਪੰਜਾਬੀਆਂ ਤੋਂ ਬਦਲਾ ਲੈਣਾ ਚਾਹੁੰਦੀ ਆ। ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ ਜਿਹੜੇ ਹੁਣੇ ਹੁਣੇ ਕਾਂਗਰਸ ਦਾ ਨਵਾਂ ਨਵਾਂ ਸ਼ਿੰਗਾਰ ਬਣੇ ਨੇਗੇ, ਜਿਹੜੇ ਇੱਥੋਂ ਲੋਕਲ ਇਲੈਕਸ਼ਨ ਲੜ ਰਹੇ ਨੇਗੇ, ਕਿ ਉਹ ਬੀਜੇਪੀ ਨੂੰ ਪੁੱਛਣਗੇ? ਇੱਥੇ ਦਾ ਕੈਂਡੀਡੇਟ ਬੀਜੇਪੀ ਨੂੰ ਪੁੱਛੂਗਾ ਕਿ ਸਾਡਾ ਪੰਜਾਬੀਆਂ ਦਾ ਪੈਸਾ ਕਿਉਂ ਰੋਕਿਆ? ਸੁਨੀਲ ਜਾਖੜ ਜੀ ਪੁੱਛਣਗੇ, ਜਿਹੜੇ ਕਹਿੰਦੇ ਹੁੰਦੇ ਸੀ ਮੈਂ ਕਿਸਾਨ ਦਾ ਪੁੱਤ ਹਾਂ, ਉਹ ਪੁੱਛਣਗੇ ਸੈਂਟਰ ਸਰਕਾਰ ਨੂੰ ਕਿ ਸਾਡਾ ਪੈਸਾ ਕਿਉਂ ਰੋਕਿਆ? ਅਸ਼ਵਨੀ ਕੁਮਾਰ ਜੀ, ਕੈਪਟਨ ਅਮਰਿੰਦਰ ਸਿੰਘ, ਪਤਾ ਨਹੀਂ ਤਮਾਮ ਜਿਹੜੇ ਹੁਣੇ ਹੁਣੇ ਨਵੇਂ ਨਵੇਂ ਜਿਹੜੇ ਹੈਗੇ ਨੇਗੇ ਬੀਜੇਪੀ ਦੇ ਲੀਡਰ ਬਣੇ, ਜਿਹੜੇ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਸੀਗੇ, ਕਿ ਉਹ ਪੁੱਛਣਗੇ ਸੈਂਟਰ ਸਰਕਾਰ ਤੋਂ ਕਿ ਉਹਨਾਂ ਦੀਆਂ ਲੱਤਾਂ 'ਚ ਇੰਨੀ ਜਾਨ ਹੈਗੀ ਆ, ਕਿ ਉਹਨਾਂ 'ਚ ਦਮ ਹੈਗਾ ਪੰਜਾਬ ਨਾਲ ਖੜਨ ਦਾ? ਉਹਨਾਂ ਵਿੱਚ ਕੋਈ ਦਮ ਨਹੀਂ ਪੰਜਾਬ ਨਾਲ ਖੜਨ ਦਾ, ਉਹ ਬਿਲਕੁਲ ਨਹੀਂ ਪੁੱਛ ਸਕਦੇ, ਕਿਉਂਕਿ ਉਹਨਾਂ ਨੇ ਸਰੈਂਡਰ ਕੀਤਾ ਆਪਣੇ ਆਪ ਨੂੰ ਬੀਜੇਪੀ ਦੇ ਅੰਦਰ। ਅੱਜ ਬੀਜੇਪੀ ਦਾ ਇਹ ਲੋਕ ਵਿਰੋਧੀ ਚਿਹਰਾ, ਪੰਜਾਬ ਵਿਰੋਧੀ ਚਿਹਰਾ, ਕਿਸਾਨ ਵਿਰੋਧੀ ਚਿਹਰਾ ਲੋਕਾਂ 'ਚ ਨੰਗਾ ਹੋ ਗਿਆ, ਕਿ ਜਿਹੜੇ ਸਾਡੇ ਬਣਦੇ ਪੈਸੇ ਨੇਗੇ ਉਹ ਨਹੀਂ ਦਿੱਤੇ ਜਾ ਰਹੇ। ਔਰ ਦੂਜੇ ਪਾਸੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇਗੇ, ਜਦੋਂ ਪੰਜਾਬ ਦੇ ਅੰਦਰ ਬੇਮੌਸਮੀ ਬਾਰਿਸ਼ ਹੋਈ, ਜਦੋਂ ਬੇਮੌਸਮੀ ਮੀਂਹ ਪਏ, ਝੱਖੜ ਆਇਆ, ਹਨੇਰੀ ਚੁੱਲੀ, ਤਾਂ ਸਭ ਤੋਂ ਪਹਿਲਾਂ ਗਿਰਦਾਵਰੀ ਕਰਾਉਣ ਦਾ ਹੁਕਮ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੀਤਾ। ਔਰ ਜਦੋਂ ਫਸਲ ਖੜੀ ਸੀਗੀ, ਜਦੋਂ ਫਸਲ ਖੜੀ ਸੀ ਤਾਂ ਉਸੇ ਸਮੇਂ ਮੁਆਵਜ਼ਾ ਦੇਣ ਦੀ ਪ੍ਰਕਿਰਿਆ ਜਿਹੜੀ ਸੀਗੀ ਉਹ ਮਾਨਯੋਗ ਸੀਐਮ ਸਾਹਿਬ ਨੇ ਸ਼ੁਰੂ ਕੀਤੀ ਸੀਗੀ। ਇੱਥੋਂ ਪਤਾ ਲੱਗਦਾ ਗਾ ਕਿ ਕਿਸਾਨ ਦਾ ਪੁੱਤ ਕੌਣ ਆ, ਕਿਸਾਨ ਦਾ ਪੁੱਤ ਕੌਣ ਆ, ਔਰ ਜਾਲੀ ਕਿਸਾਨ ਦੇ ਪੁੱਤ ਕੌਣ ਬਣੇ ਹੋਏ ਨੇਗੇ? ਇਹ ਬੀਜੇਪੀ ਵਾਲਿਆਂ ਦਾ, ਬੀਜੇਪੀ ਜਿਹੜੇ ਹੁਣੇ ਹੁਣੇ ਗਏ ਨੇ ਸਾਰੇ ਜਾਲੀ ਨੇਗੇ। ਪਰ ਲੇਕਿਨ ਦੂਜੇ ਪਾਸੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜਿਨ੍ਹਾਂ ਦੀਆਂ ਰਗਾਂ ਦੇ ਅੰਦਰ ਕਿਸਾਨ ਦਾ ਖੂਨ ਦੌੜਦਾ ਗਾ, ਜਿਹੜੇ ਹਮੇਸ਼ਾ ਕਿਸਾਨੀ ਨੂੰ, ਮਜ਼ਦੂਰ ਨੂੰ, ਪੰਜਾਬ ਦੇ ਮਜ਼ਦੂਰ ਨੂੰ ਅੱਗੇ ਲੈ ਕੇ ਜਾਣ ਲਈ ਤਤਪਰ ਨੇਗੇ। ਅਨਾਊਂਸ ਕੀਤਾ ਸੀ ਮਈ ਦਿਹਾੜੇ ਦੇ ਉੱਤੇ ਕਿ 10% ਰਾਸ਼ੀ, ਜੇਕਰ ਪਰਮਾਤਮਾ ਨਾ ਕਰੇ ਕੋਈ ਇਸ ਤਰ੍ਹਾਂ ਦੀ ਬੇਮੌਸਮੀ ਮਾਰਸ ਜਾਂ ਬੇਮੌਸਮਾ ਕੋਈ ਫਸਲ ਦੇ ਉੱਤੇ ਅਟੈਕ ਹੁੰਦਾ ਗਾ, ਤਾਂ ਉਹਦੇ ਵਿੱਚ ਜਿੱਥੇ ਕਿਸਾਨ ਨੂੰ ਪੈਸੇ ਮਿਲਣਗੇ ਤਾਂ ਉੱਥੇ 10% ਜਿਹੜਾ ਮਜ਼ਦੂਰ ਨੂੰ ਮਿਲੂਗਾ। ਸੋ ਪੰਜਾਬ ਦੇ ਕਿਸਾਨ ਅਤੇ ਮਜ਼ਦੂਰ ਦਾ ਦਰਦ ਰੱਖਣ ਵਾਲਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆ, ਔਰ ਦੂਜੇ ਪਾਸੇ ਪੰਜਾਬ ਵਿਰੋਧੀ ਬੀਜੇਪੀ ਵਾਲੇ ਨੇਗੇ। ਸੋ ਮੈਂ ਬੀਜੇਪੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਗਾ ਕਿ ਤੁਸੀਂ ਮੋਦੀ ਸਾਹਿਬ ਨਾਲ ਗੱਲ ਕਰੋਗੇ? ਤੁਸੀਂ ਆਪਣੇ ਨੈਸ਼ਨਲ ਪ੍ਰੈਜੀਡੈਂਟ ਜੇਪੀ ਨੱਡਾ ਨਾਲ ਗੱਲ ਕਰੋਗੇ? ਕਿਆ ਪੰਜਾਬ ਦਾ ਹੱਕੀ ਪੈਸਾ, ਪੰਜਾਬ ਦਾ ਬਣਦਾ ਪੈਸਾ ਕਿਉਂ ਰੋਕਿਆ? ਕਿਉਂਕਿ ਪੰਜਾਬ ਉਹ ਸੂਬਾ ਗਾ, ਪੰਜਾਬ ਉਹ ਸਟੇਟ ਆ ਜਿਹਨੇ ਦੇ ਦੇਸ਼ ਦੇ ਅੰਦਰ ਅੰਨ ਦੀ ਥੁੜ ਸੀ, ਜਦੋਂ ਅਨਾਜ ਦੀ ਕਮੀ ਸੀ ਦੇਸ਼ ਦੇ ਅੰਦਰ, ਤਾਂ ਸਭ ਤੋਂ ਵੱਡਾ ਰੋਲ ਜਿਹੜਾ ਸੀ ਉਹ ਪੰਜਾਬੀਆਂ ਨੇ ਅਦਾ ਕੀਤਾ। ਪੰਜਾਬ ਨੇ ਜਿਹੜਾ ਹੈਗਾ ਉਹ ਪੈਸੇ ਖੇਤੀ ਦੇ ਅੰਦਰ ਹਰੀ ਕ੍ਰਾਂਤੀ ਲਿਆਂਦੀ, ਹਰੀ ਕ੍ਰਾਂਤੀ ਲਿਆ ਕੇ ਦੇਸ਼ ਦੇ ਲੋਕਾਂ ਦਾ ਅੰਨ ਢਿੱਡ ਭਰਿਆ, ਪੰਜਾਬ ਦੇ ਅੰਨ ਨਾਲ ਦੇਸ਼ ਦੇ ਲੋਕਾਂ ਦਾ ਢਿੱਡ ਭਰਿਆ। ਅੱਜ ਉਹ ਦੇਸ਼ ਜਿਹੜਾ ਹੈਗਾ, ਦੇਸ਼ ਦੇ ਵੱਖਰੇ ਦੂਸਰੇ ਸੂਬੇ ਜਿਹੜੇ ਨੇਗੇ ਉਹਨਾਂ 'ਚ ਅੰਨ ਦੀ ਪੈਦਾਵਾਰ ਹੋਣ ਲੱਗ ਗਈ, ਕਣਕ ਦੀ, ਚਾਵਲ ਦੀ ਪੈਦਾਵਾਰ ਹੋਣ ਲੱਗ ਗਈ। ਤਾਂ ਹੁਣ ਬੀਜੇਪੀ ਜਿਹੜੀ ਆ ਉਹ ਪੰਜਾਬ ਦੇ ਕਿਸਾਨ ਨਾਲ, ਪੰਜਾਬ ਨਾਲ ਵਿਤਕਰਾ ਕਰ ਰਹੀ ਆ। ਸੋ ਮੈਂ ਸਾਰੇ ਬੀਜੇਪੀ ਦੇ ਲੀਡਰਾਂ ਨੂੰ, ਕੈਂਡੀਡੇਟ ਸਾਹਿਬਾਨ ਨੂੰ ਜਿਹੜਾ ਕਿ ਜਲੰਧਰ ਬਾਈਪੋਰ ਦੀ ਇਲੈਕਸ਼ਨ ਲੜ ਰਿਹਾ, ਇਹ ਪੁੱਛਣਾ ਚਾਹੁੰਦਾ ਗਾ ਕਿ ਤੁਸੀਂ
ਕੀ ਪੰਜਾਬ ਨੂੰ ਬਰਬਾਦ ਕਰ ਰਹੇ ਹੋਗੇ? ਕੀ ਤੁਸੀਂ ਪੰਜਾਬ ਨੂੰ ਇਕਾਨਮੀ ਨੂੰ ਤਬਾਹ ਕਰਨਾ ਚਾਹੁੰਦੇ ਹੋਗੇ? ਕੀ ਤੁਸੀਂ ਪੰਜਾਬ ਦੇ ਦੁਸ਼ਮਣ ਹੋਗੇ? ਆਹ ਜਿਹੜੇ ਡਾਕੂਮੈਂਟ ਮੈਂ ਤੁਹਾਨੂੰ ਦਿਖਾਏ ਨੇਗੇ ਉਹ ਇਸ ਗੱਲ ਦਾ ਸਬੂਤ ਨੇਗੇ ਕਿ ਬੀਜੇਪੀ ਪੰਜਾਬ ਦੀ, ਪੰਜਾਬੀਅਤ ਦੀ, ਪੰਜਾਬ ਦੇ ਲੋਕਾਂ ਦੀ ਇੱਕ ਦੁਸ਼ਮਣ ਜਮਾਤ ਆ। ਸੋ ਲੋਕ ਬੀਜੇਪੀ ਨੂੰ ਮੂੰਹ ਨਹੀਂ ਲਾਉਣਗੇ ਔਰ ਬੀਜੇਪੀ ਨੂੰ ਜਿਹੜਾ ਹੈਗਾ ਠੋਕਵਾਂ ਜਵਾਬ ਵੀ ਦੇਣਗੇ। ਧੰਨਵਾਦ। ਬਿਲਕੁਲ ਗਲਤ ਤੁਹਾਡਾ ਸਵਾਲ ਹੈ ਜੀ, ਕੋਈ ਲਾਗੂ ਨਹੀਂ ਹੋਏ ਸੀਗੇ, ਬਲਕਿ ਉਹਨਾਂ ਦੀਆਂ ਕਾਪੀਆਂ ਵਿਧਾਨ ਸਭਾ ਦੇ ਅੰਦਰ ਸਾੜੀਆਂ ਗਈਆਂ ਸੀ, ਪਾੜੀਆਂ ਗਈਆਂ ਸੀਗੀਆਂ ਔਰ ਰੱਦ ਕੀਤਾ ਗਿਆ ਸੀ, ਔਰ ਪੰਜਾਬ ਆਮ ਆਦਮੀ ਪਾਰਟੀ ਦਾ ਪੰਜਾਬ ਯੂਨਿਟ ਔਰ ਦਿੱਲੀ ਦਾ ਯੂਨਿਟ ਡਟ ਕੇ ਦੇਸ਼ ਦੇ ਕਿਸਾਨ ਨਾਲ ਖੜ੍ਹਾ ਸੀਗਾ। ਬਹੁਤ ਸਾਰੇ ਤੁਹਾਡੇ ਮਿੱਤਰ ਗਵਾਹ ਹੋਣਗੇ ਕਿ ਵਾਈਫਾਈ ਲਾ ਕੇ ਦੇਣਾ, ਕਿਸਾਨ ਦੇ ਰਹਿਣ ਦੇ ਪ੍ਰਬੰਧ ਕਰਕੇ ਦੇਣਾ, ਕਿਸਾਨ ਨੂੰ ਜਿਹੜਾ ਵੀ ਸਾਡੀ ਜਿੰਨੀ ਕੁ ਸਾਡੀ ਸ਼ਮਤਾ ਸੀਗੀ, ਜਿੰਨੇ ਕੁ ਸਾਡਾ ਅਸੀਂ ਦਮ ਭਰਦੇ ਸੀਗੇ, ਓਨੀ ਕੁ ਅਸੀਂ ਮਦਦ ਉਸ ਸੰਘਰਸ਼ ਦੇ ਦੌਰਾਨ ਕਿਸਾਨ ਦੀ ਕੀਤੀ ਸੀਗੀ। ਤਾਜ਼ਾ ਅਪਡੇਟਸ ਔਰ ਬੜੀ ਖਬਰੋਂ ਕੇ ਲਈ ਸਬਸਕ੍ਰਾਈਬ ਕਰੇਂ ਅੱਜ ਪ੍ਰਕਾਸ਼ ਟੀਵੀ ਔਰ ਬੈਲ ਆਈਕਨ ਦਬਾਨਾ ਨਾ ਭੁਲੇ।